Sat Shri Akal ji. I am in Birmingham, starting here tomorrow in the morning. अपनी सारी जी टीम आ बर्मिंघम वाली अवतार भाई तुहानू सारिਆਂ ਨਾਲ ਮਿਲਾਉਣੇ ਆ। हाँ जी अवतार भाई सत श्री अकाल बुला दो जी सारिਆਂ ਨਾਲ। सत श्री अकाल जी सारिਆਂ ਨੂੰ। ਤੇ इधर भाई जी पंदीरी प्रोडक्शन तो अपने भाई पूरा इंट्रोड्यूस करो ताकि सारिਆਂ ਨੂੰ पता लगे ਕਿਹੜੇ भाई अपने नाल खड़े आ इत्थे। बिल्कुल जी तुसीं जिवें वेख ही रहे हो भाजी उन्हां दे पेज तो असीं लाइव होए हैं जोरा 10 नंबरिया इन बर्मिंघम राइट नाउ ही है ते अवतार भाजी साडे नाल ने प्रमोशन फुल फोरा जोरा ते चल रही है जी ते बहुत मतलब मान महसूस हो रहा है। वेरी गुड ह्यूमन बीइंग भाजी। चलो जी भाई इधर संदीप भाई आओ फिर। हाँ जी जी सारिਆਂ ਨੂੰ प्यार भरी सत श्री अकाल जी। सवेर वालिਆਂ ਨੂੰ गुड मॉर्निंग ਤੇ ਰਾਤ ਵਾਲਿਆਂ ਨੂੰ गुड नाइट ਤੇ ਭਾਈ ਰਾਤ ਵਾਲਿਆਂ ਨੂੰ ਕੱਲੀ ਗੁੱਡ ਨਾਈਟ ਨਾਲ ਨਹੀਂ ਚੱਲਦਾ ਕੰਮ। ਅਸੀਂ ਤਾਂ ਚਾਹ ਪੀਣ ਲੱਗਿਆ ਵੀ ਚਾਹ ਲੈ ਆ ਜਾਓ ਜਗਾਈਏ ਚਾਹ ਭਾਈ ਇਹ ਕੀ ਗੱਲ ਕੀਤੀ ਤੁਸੀਂ ਇਹ ਗੱਲ ਗਲਤ ਹੈ ਭਾਈ। ਦੇਖੋ ਜੀ ਇਸ ਸਮੇਂ ਜ਼ੋਰਾ ਬਾਈ ਦਾ ਜ਼ੋਰ ਚੱਲ ਰਿਹਾ ਹੈ ਜੋ ਇਹ ਕਹਿਣਗੇ ਅਸੀਂ ਮੰਨਣਾ ਹੈ। ਚਲੋ ਠੀਕ। ਪੰਜਾਬ ਤੋਂ ਬੰਬੇ ਤੋਂ ਆਏ ਨੇ ਤੇ ਬਹੁਤ ਸਾਰੀਆਂ ਯਾਦਾਂ ਲੈ ਕੇ ਆਏ ਨੇ ਜੋ ਇਹਨਾਂ ਬਾਰੇ ਅਸੀਂ ਸੁਣ ਰਹੇ ਹਾਂ ਰਿਵਿਊ ਪੜ੍ਹ ਰਹੇ ਹਾਂ ਤੇ ਜਿੱਦਾਂ ਰਿਵਿਊ ਪੜ੍ਹੇ ਨੇ ਉਦਾਂ ਦੇ ਹੀ ਅਸੀਂ ਪਾਏ ਆ ਕਿ ਉਹ ਤੋਂ ਬਿਹਤਰ ਪਾਏ ਆ ਵੀ ਜੋ ਬਾਈ ਦਾ ਬੋਲਣ ਦਾ ਲਹਿਜਾ ਆ ਜੋ ਐਕਟਿੰਗ ਕੀਤੀ ਆ ਆਪ ਬਾਈ ਸਾਡਾ ਇੰਨਾ ਜ਼ਿਆਦਾ ਸਿੰਪਲ ਬੰਦਾ ਆ ਡਾਊਨ ਟੂ ਅਰਥ ਬੰਦਾ ਆ। ਬਹੁਤ ਖੁਸ਼ੀ ਹੋਈ ਸਾਨੂੰ ਅੱਜ ਭਰਾ ਮਿਲਿਆ ਸਾਰੇ ਭਾਈ ਸਾਰੇ ਇਕੱਠੇ ਆ ਤੇ ਕੁਲੀ where are you? What are you doing there? Kuli the rock star, I think she's there. Just say hi to everyone. Hi. Because they'll watch you in the morning, so you should not sit like this. Just say that, you know, she's the in charge here. So we just kind of, we're gonna follow her instructions. Okay. ਤਾਂ ਸਵੇਰੇ ਸਾਰੇ ਜਦੋਂ ਦੇਖੋਗੇ ਅਸੀਂ ਇੱਥੇ ਕੁਝ ਇੰਟਰਵਿਊਜ਼ ਕਰਨੀਆਂ ਕੁਝ ਲੋਕਾਂ ਨੂੰ ਮਿਲਣਾ ਤੇ ਆਪਣੀ ਫਿਲਮ ਰਿਲੀਜ਼ ਕਰਨੀ ਹੈ। 1 ਮਿੰਟ ਮੈਂ ਇੱਥੋਂ ਰੱਖਦਾ ਜਦੋਂ ਚੱਕ ਕੇ ਕੋਲੇ ਜੇ ਖੜ ਜਾਂਦੇ ਆ ਤਾਂ ਸ਼ਕਲ ਚੰਗੀ ਨਹੀਂ ਆਉਂਦੀ।